ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 6 ਕੁੰਡੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ ਇੱਕ ਕੁੰਡਾ ਵੱਧ। ਚਲੋ ਜੀ ਸਟਾਰਟ ਕਰਦੇ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਹੀ ਉਤਾਰ ਲਵਾਂਗੇ ਬਿਨ ਬੁਣਿਆ। ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। दूसरी सिलाई सारी उल्टी बुनांगे। तीसरी सिलाई पहली सिलाई की तरह सीधी सीधी बुन के कंप्लीट करांगे। चौथी सिलाई सारी उल्टी उल्टी बुन के कंप्लीट करांगे। पांचवीं सिलाई पहला कुंडा इस तरह ही उतारांगे, धागा अपने वाल करांगे, 5 कुंडे उल्टे बुनांगे। 1 2 3 4 5 धागा बैक साइड, एक कुंडा सीधा बुनांगे, धागा अपने वाल, 5 कुंडे उल्टे बुनांगे। 1 2 3 4 5 धागा बैक साइड, एक कुंडा सीधा बुनांगे, धागा अपने वाल, 5 कुंडे उल्टे बुनांगे। 3 4 5 धागा बैक साइड, एक कुंडा सीधा बुनांगे, धागा अपने वाल, 5 कुंडे उल्टे बुनांगे। 1 2 3 4 5 धागा बैक साइड, एक कुंडा सीधा बुनांगे, धागा अपने वाल, 5 कुंडे उल्टे बुनांगे। 1 2 3 4 5 धागा बैक साइड, एक कुंडा सीधा बुनांगे। 6वीं सिलाई पहला कुंडा उल्टा बुनांगे, धागा बैक साइड करांगे। ਜਿਹੜੇ ਇੱਧਰ 5 ਕੁੰਡੇ ਉਲਟੇ ਸੀ, ਆ ਦੇਖੋ, ਇਹਨਾਂ ਨੂੰ ਬੈਕ ਸਾਈਡ ਤੋਂ ਆਪਾਂ ਸਿੱਧੇ ਬੁਣਾਂਗੇ। 1 2 3 4 5 धागा अपने वाल, ਜਿਹੜਾ बैक साइड तो सीधा सी कुंडा एक, इनू उल्टा बुनांगे, धागा दूसरी साइड, 5 कुंडे सीधे बुनांगे। 1 2 3 4 5 धागा अपने वाल, एक कुंडा उल्टा बुनांगे,
ਧਾਗਾ ਬੈਕ ਸਾਈਡ 5 ਕੁੰਡੇ ਸਿੱਧੇ ਬੁਣਾਂਗੇ। 1 2 3 4 5 ਧਾਗਾ ਆਪਣੇ ਵੱਲ, ਇੱਕ ਕੁੰਡਾ ਉਲਟਾ ਬੁਣਾਂਗੇ। ਧਾਗਾ ਬੈਕ ਸਾਈਡ 5 ਕੁੰਡੇ ਸਿੱਧੇ ਬੁਣਾਂਗੇ। 1 2 3 4 5 ਧਾਗਾ ਆਪਣੇ ਵੱਲ, ਇੱਕ ਕੁੰਡਾ ਉਲਟਾ ਬੁਣਾਂਗੇ। ਧਾਗਾ ਬੈਕ ਸਾਈਡ 5 ਕੁੰਡੇ ਸਿੱਧੇ ਬੁਣਾਂਗੇ। 1 2 3 4 5 ਧਾਗਾ ਆਪਣੇ ਵੱਲ, ਇੱਕ ਕੁੰਡਾ ਉਲਟਾ ਬੁਣਾਂਗੇ। ਇਹਨਾਂ 6 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਅਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।